स्वागत करते हैं जी एक बार फिर आप सब दा अज दे रिलीजियस सैगमेंट में। मेरा साथ देने के डॉक्टर प्रगट सिंह पुरजी जिहड़े कि आप तो डॉक्टर हैं बच्चों के, लेकिन उस दे नाल नाल एक स्पिरिचुअलिस्ट हैं अते नाल इन्हां दा अटल विश्वास है सिखिज़म दे विच। हर एक इंसान खुश रहना चाहता है, धर्म सानूं यही सिखाता है कि असीं चंगे इंसान बनीए। खुशी लेकिन अज शायद साडे तो दूर भजदी जा रही है। खुशी दूर भज रही है या असीं खुशी तो दूर होंदे जा रहे हैं, इस संबंध में जानकारी लेने डॉक्टर प्रगट सिंह पुरजी तो साइंटिफिक एस्पैक्ट तो रिलीजियस एस्पैक्ट तो कि किवें असीं खुश रह सकते हैं। स्वागत करते हैं डॉक्टर प्रगट सिंह पुरजी का। जय हिंद डॉक्टर साहब, वाहिगुरु जी की फतह। थैंक यू सर। डॉक्टर साहब, खुशी की जब असं गल करते हैं, कॉन्सैप्ट ऑफ चढ़ती कला जो सा गुरुआ ने दिता या कोई भी धर्म ले ली, उस एक चंगा इंसान बनने लिए सानू हदायत दी गई खुश रहने लिए कि असं आप भी खुश रहिए, समाज में असी खुशी दे सकी, तो उस नाल हर पासे खुशहाली ही होएगी। लेकिन अज असी देख रहे दुनिया भर के एक जी रेस लग पई है, उस विच असी चिंतित ज़्यादा होंदे जा रहे हैं, स्ट्रेस विच डिप्रेशन के जो स्टैटिस्टिक्स ने वधे जा रहे हैं। खुशी असल विच है कि किवें असी खुश रहना चाहिए? देखो जी, खुशी हैगी या हैप्पीनैस वह सारे का मनुखा का बर्थ राइट हैगा, एक मनुखी हक हैगा, जिदा चार्टर ऑफ फ्रीडम ऑफ राइट हैगा जी। और खुशी दे नाल ही असी पैदा होए हैं और खुशी दे विच ही असी रह सकते हैं, और खुशी साडे अंदर या बाहर नहीं है। राइट, इंसान खुशी बाहरों लभ रहा है, वो उहदे नाल थोड़ा जिहा उहनूं एक टैंपरेरी ब्लिप मिलता है। लेट्स से भी इत्थे कैटरीना कैफ आ जाए, तुसीं सारे जिहड़े हैगे खुश हो जाओगे जी, चार मिनट बाद फिर आपां बेसलाइन 'च चले जाणा है ना। राइट, सो खुशी कमाउणी पैंदी, उहदे नाल आप कनैक्ट करना पैंदा। एक्सटरनल सोर्स जिहड़े हैगे आ उह तों खुशी नहीं मिलनी। महाराज कहिंदे लख खुशियां पातशाहियां जे सतगुर नजर करे, लेकिन उस तो अगली नाल असीं नहीं पढ़दे। निमक एक हर नाम दे जी, मेरा मन तन शीतल होए। ठीक, सो जिहड़ा नाम हैगा, जिहड़ा शब्द हैगा, परमेश्वर दा जिहड़ा नाम है, नाम दो एंगल च जांदा, कीर्तन नाम ते जिहड़ा परपुरबला नाम। ठीक, जिहड़ा कीर्तन नाम कथे तेरी चेबा, जिदा मैं हुण गोपाल कह देना, दमोदर कह देना, दील कह देना, दयालु कह देना, जो भी मेरी भावना ने कहा होगा कीर्तन नाम, जिदा डॉक्टर कह लो, तुसी जर्नलिस्ट कह लो, रमन जिहड़े हैगे वीडियोग्राफर, ये तुहाडे कीर्तन नाम पै गए। राइट, जिहड़ा परपुरबला नाम हैगा सत नाम है। ठीक, सो ये जिहड़ा हैगा नाम जिहड़ा हैगा ना, मन तन शीतल होए, उन्हें साडे तन नूं भी शीतल करना ते मन नूं भी शीतल करना। राइट, उत्ते हुण आपां ये करिए भी एक शरीर हो गया, एक मन हो गया ते एक आत्मा हो गई जी, है ना? जी, हुण जिहड़ी आत्मा है ये परम आत्मा का हिस्सा, परम आत्मा जिहड़ी शिखर च आत्मा चली गई, जिहनूं गॉड परमेश्वर वाहिगुरु अल्लाह खुदा जो भी ना तुसीं दे लो जी, उहदे च कोई द्वेष नहीं हैगा। सो आत्मा जिहड़ी हैगी उहदे च कोई प्रॉब्लम नहीं। ठीक, जिहड़ा शरीर हैगा ये पंज तत्तां तों बिलोंग करदा है, जिवें धरती है, पानी है, हवा है, अगन है, आसमान है। सो इन्हां च नैचुरली कोई द्वेष नहीं हैगा, हालांकि असीं इहनूं कंटैमिनेट करन दी पूरी कोशिश कर चुके हैं, पोल्यूशन एयर दा कर चुके हैं, पानी दा कर चुके हैं, धरती दे उत्ते दुर्व्यवहार कर रहे हैं, तां ही जपजी दे अखीर च कहिंदे ना पवन गुरु पानी पिता माता धरत मत। सो इन्हां दा नैचुरल एलीमेंट्स दा कोई दोष नहीं है, ते तुहाडे शरीर दा भी कोई दोष नहीं। जिहड़ा इंटरफेस हैगा ओह माइंड, हुण कैमरे इन्हां दे तीन लगे इत्थे क्योंकि अगे लेंस क्लीयर आ, अगर ये लेंस के उत्ते असी काला पेंट ला लीए पिछे कुछ नज़र नहीं आना। ठीक, उ मन करता ब्लॉक कर देता सानू, ता ही बाणी कहती इस मन को मन लागी जन्म जन्म की काला होवा शाम। सो ओदी रेसिपी फिर गुरु महाराज देंदे, मन धोवो शब्द लागो, फिर शब्द ने मन धोना। और जब जी आपां रोज़ पढ़ते सारे भरी जाते दबी जाते हैं, मूत पलीती कपड़ होए दे साबुन लईए उतोए भरीए मत पापा अगे संग वो धोपे ना वेखे। सो परमेश्वर दे नाम ने ही धोना और उन्हें कमाना पैना। ठीक, सो उहदी कमाई किदां हुंदी आ इह सारिआं नूं पता। राइट, असीं कहिंदे आ वी सिखाओ सिखाओ सिखाओ, जदों असीं मां दे गर्भ च हुंदे आ। राइट, स्वास स्वास सिमरन नानक, असीं सारे सिमरन जाणदे आ। ठीक, शीर शासन दे लुट गए हुंदे पुठे पैर उत्ते सिर थले, ਉਦੋਂ ਵੀ ਸਵਾਸ ਸਵਾਸ ਜਿਹੜਾ ਹੈਗਾ ਗੁਰੂ ਦਾ ਨਾਂ ਹੀ ਪਰਮੇਸ਼ਵਰ ਦਾ ਨਾਂ ਹੀ ਸਿਮਰਦੇ ਹਾਂ। ਰਾਈਟ, ਸੋ ਜਦੋਂ ਅਸੀਂ ਬਾਹਰ ਆਉਂਦੇ ਹਾਂ ਉਦੋਂ ਜਿਹੜੀ ਕੰਡੀਸ਼ਨਿੰਗ ਹੋ ਜਾਂਦੀ ਹੈ ਨਾ ਜੀ, ਵੀ ਇਹ ਮੇਰਾ ਬੇਟਾ ਜਾਂ ਬੇਟੀ ਆ, ਆਹ ਮੇਰੇ ਬਾਪ ਆ, ਮਾਂ ਆ, ਭੈਣ ਭਰਾ ਆ, ਫਿਰ ਥੋੜ੍ਹਾ ਵੱਡਾ ਹੋਇਆ ਖਿਡੌਣੇ ਦੇ ਨਾਲ ਖੇਡਣ ਲੱਗ ਪਿਆ, ਵੱਡਾ ਹੋਇਆ ਤੇਰੀ ਆ ਔਕਾਤ ਆ ਵੀ ਤੂੰ ਡਾਕਟਰ ਆ, ਲੋਇਰ ਆ, ਤੂੰ ਬਿਜ਼ਨਸਮੈਨ ਆ, ਜੋ ਵੀ, ਫਿਰ ਉਹਦਾ ਵਿਆਹ ਹੋ ਗਿਆ, ਫਿਰ ਬੱਚੇ ਹੋ ਗਏ, ਬਜ਼ੁਰਗ ਹੋ ਗਿਆ। ਸੋ ਪੂਰਾ ਜਿਹੜਾ ਹੈਗਾ ਸਮਾਜਿਕ ਜਿਹੜੀ ਕੰਡੀਸ਼ਨਿੰਗ ਆ ਉਹਦੇ ਉੱਤੇ ਹਾਵੀ ਹੁੰਦੀ ਆ ਅਤੇ ਆਪਣਾ ਮੂਲ ਉਹ ਖੋ ਬੈਠਦਾ। ਠੀਕ, ਸੋ ਉਹਦੇ ਵਿੱਚ ਇਹ ਹੈਗਾ ਵੀ ਲਿਵ ਛੁਟਕੀ ਲਾਗੀ ਤ੍ਰਿਸ਼ਨਾ ਮਾਇਆ ਖੇਲ ਵਰਤਾਇਆ। ਠੀਕ,
ਜਿਹੜਾ ਮਾਇਆ ਜਿਹੜਾ ਲਫ਼ਜ਼ ਆ ਮਾਂ ਅਤੇ ਯਾ ਦੇ ਨਾਲ ਓਰੀਜਨੇਟ ਹੁੰਦਾ ਜੀ, ਔਰ ਇਹਦਾ ਅਰਥ ਹੁੰਦਾ ਇਲਿਊਜ਼ਨ, ਜਿਹੜਾ ਇਲਿਊਜ਼ਨ ਹੈਗਾ ਜਿਹੜੇ ਚਮਕ ਧਮਕ ਆ ਉਹਨੇ ਆਪਣਾ ਖਿੱਚ ਲੈਂਦੀ ਹੈ। ਹਾਂ, ਸੋ ਇਹ ਜਿਹੜੀ ਮਾਇਆ ਹੈਗੀ ਆ ਨਾ, ਇਹ ਇੱਦਾਂ ਦੀ ਗੱਲ ਹੈਗੀ ਆ ਵੀ ਇਹ ਬਿਨ ਦੰਦਾਂ ਜਗ ਖਾਇਆ, ਸੋ ਬਿਨਾਂ ਦੰਦਾਂ ਤੋਂ ਇਹ ਚਿਊ ਕਰ ਲੈਂਦੀ, ਤੁਹਾਨੂੰ ਪਤਾ ਵੀ ਨਹੀਂ ਕਰਦਾ, ਹੋਰ ਉਹਦੇ ਵਿੱਚ ਆਪਾਂ ਜਿਹੜੇ ਹੈਗੇ ਸੋਲਵ ਹੋ ਜਾਂਦੇ। ਰਾਈਟ, ਸੋ ਫਿਰ ਅਗਰ ਆਪਾਂ ਖੁਸ਼ੀ ਲੱਭਣੀ ਆ ਤੇ ਤੁਹਾਨੂੰ ਆਪਣੇ ਆਪ ਦੇ ਨਾਲ ਕਨੈਕਟ ਕਰਨਾ ਪੈਣਾ। ਰਾਈਟ, ਆਪਣੇ ਆਪ ਦੇ ਨਾਲ ਸੰਗਤ ਕਰਨੀ ਪੈਣੀ ਹੈ, ਆਪਣੇ ਆਪ ਦੇ ਨਾਲ ਤੁਹਾਨੂੰ ਜਿਹੜਾ ਹੈਗਾ ਬੈਠਣਾ ਪੈਣਾ। ਰਾਈਟ, ਤਾਂ ਹੀ ਮਹਾਰਾਜ ਕਹਿੰਦੇ ਆ ਵੀ ਥਿਰ ਘਰ ਬੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਸ ਵਾਰੇ। ਜਦੋਂ ਤੁਸੀਂ ਆਪਣੇ ਨਿੱਜੀ ਘਰ 'ਤੇ ਬਹਿ ਜਾਓਗੇ ਠੀਕ, ਤਾਂ ਪਰਮੇਸ਼ੁਰ ਤੁਹਾਡੇ ਸਾਰੇ ਕਾਰਜ ਆਪ ਕਰੀ ਜਾਓਗੇ, ਕਿਉਂਕਿ ਹੁਣ ਮਨੁੱਖੀ ਦੌੜ 'ਤੇ ਇਹੀ ਆ, ਰੋਟੀ ਕਮਾਉਣੀ ਆ, ਅਹੁਦਾ ਕਮਾਉਣਾ, ਇੱਜ਼ਤ ਕਮਾਉਣੀ, ਸ਼ੁਹਰਤ ਕਮਾਉਣੀ ਆ, ਬੱਚੇ ਪੜ੍ਹਾਉਣੇ ਆ, ਇਹ ਕਰਨਾ ਉਹ ਕਰਨਾ, ਉਹ ਸਾਰੇ ਕਾਰਜ ਹੁੰਦੇ ਰਹਿਣਗੇ, ਹੋਏ ਆ। ਰਾਈਟ, ਲੇਕਿਨ ਤੁਸੀਂ ਆਪਣੇ ਆਪ ਦੇ ਨਾਲ ਕਨੈਕਟਡ ਰਹੋ। ਹੁਣ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਐਨਾਲੋਗ ਦੱਸਦਾ ਵੀ ਅਗਰ ਆਪਾਂ ਸਮਝੋ ਇੱਕ ਪੈਰਟ ਖਰੀਦ ਲਈਏ, ਤੋਤਾ ਖਰੀਦ ਲਈਏ, ਹੈ ਨਾ, ਔਰ ਉਹਨੂੰ ਸੋਨੇ ਦੇ ਪਿੰਜਰੇ ਵਿੱਚ ਪਾ ਦੇ। ਮੈਂ ਵੈਂਕੂਵਰ ਜਾਂਦਾ 4 ਵਜੇ, ਉਹਨੂੰ ਆਪਾਂ ਕੁਛ ਖਾਣ ਨੂੰ ਦੇਣਾ ਸ਼ਾਮ ਨੂੰ ਜੀ, ਐਲੈਕਸ ਫਰੇਜ਼ਰ 'ਚ ਮੈਂ ਟ੍ਰੈਪ ਹੋ ਗਿਆ, 4:30 ਵਜ ਗਏ, ਮੇਰੇ ਮਨ 'ਚ ਕੀ ਧਾਰਨਾ ਆ ਰਹੀ ਹੈ ਵੀ ਉਹਨੇ ਕੁਛ ਖਾਧਾ ਕਿ ਨਹੀਂ? ਬਿਲਕੁਲ, ਜਦੋਂ ਆਪਾਂ ਸਰੈਂਡਰ ਕਰ ਦਿੰਦੇ ਹਾਂ ਪਰਮੇਸ਼ੁਰ ਨੂੰ, ਪਰਮੇਸ਼ੁਰ ਆਪ ਤੁਹਾਡੇ ਕਾਰਜ ਕਰਦਾ, ਲੇਕਿਨ ਅਸੀਂ ਸਰੈਂਡਰ ਹੋਣਾ ਨਹੀਂ ਚਾਹੁੰਦੇ, ਕਹਿਣਾ ਚਾਹੁੰਦੇ ਹਾਂ ਲੇਕਿਨ ਅਲਟੀਮੇਟਲੀ ਹੋਣਾ ਨਹੀਂ ਚਾਹੁੰਦੇ। ਸੋ ਉਹਦੇ ਵਿੱਚ ਫਿਰ ਜਿਹੜੀ ਹੈਗੀ ਹੈ ਸਾਡੀ ਸਫਰਿੰਗ ਜਿਹੜੀ ਹੈਗੀ ਆ ਉਹ ਹੁੰਦੀ ਆ, ਔਰ ਜਿਹੜੀ ਸਾਡੀ ਸਫਰਿੰਗ ਆ ਉਹ ਸੈਲਫ ਕ੍ਰੀਏਟਿਡ ਆ। ਰਾਈਟ, ਇਹ ਸਾਡਾ ਮਨ ਕ੍ਰੀਏਟ ਕਰਦਾ, ਔਰ ਜਿਹੜਾ ਸੁੱਖ ਔਰ ਦੁੱਖ ਆ, ਨਰਕ ਔਰ ਸਵਰਗ ਆ, ਅਸੀਂ ਇੱਥੇ ਭੋਗਦੇ ਹਾਂ, ਕੋਈ ਨਹੀਂ ਹੈਗਾ ਵੀ ਅਸੀਂ ਮਰਨ ਤੋਂ ਬਾਅਦ ਸਵਰਗ 'ਚ ਜਾਵਾਂਗੇ ਨਰਕ 'ਚ ਜਾਵਾਂਗੇ, ਤੁਸੀਂ ਇੱਥੇ ਹੀ ਭੋਗਦੇ ਹੋ। ਔਰ ਜਿਹੜਾ ਮਨ ਜਿਹੜਾ ਹੈਗਾ ਉਹ ਤੁਹਾਨੂੰ ਕਦੀ ਲੈਫਟ ਵਾਲੇ ਪਾਸੇ ਜਾਂਦਾ, ਲਾਈਟ ਵਾਲੇ ਪਾਸੇ। ਠੀਕ, ਹੁਣ ਜਿਹੜੀ ਟੈਕਨੋਲੋਜੀ ਮੈਂ ਪਿਛਲੇ ਵੀ ਕੁਛ ਮਹੀਨੇ ਪਹਿਲਾਂ ਸਾਂਝੀ ਕੀਤੀ ਸੀ ਤੁਹਾਡੇ ਪ੍ਰੋਗਰਾਮ 'ਚ, ਜਿਹੜਾ ਫੰਕਸ਼ਨਲ MRI ਆ, ਜਦੋਂ ਤੁਸੀਂ ਆਪਣੇ ਆਪ ਦੇ ਨਾਲ ਕਨੈਕਟਡ ਰਹਿੰਦੇ ਹੋ ਜੀ, ਜਿਹੜੀ ਸਾਧਨਾ ਮੈਡੀਟੇਸ਼ਨ ਹੈ 122 ਕਿਸਮ ਦੀ ਹੈ, ਜ਼ਰੂਰੀ ਨਹੀਂ ਹੈ ਵੀ ਅੱਖਾਂ ਬੰਦ ਕਰਕੇ ਵਾਹਿਗੁਰੂ ਕਰੀ ਜਾਓ, ਦਿਸ ਵਨ ਫਾਰਮ ਆਫ, ਤਾਂ ਉਹਦੇ ਜਿਹੜਾ ਲੈਫਟ ਫਰੰਟਲ ਕੋਰਟੈਕਸ ਉਹ ਲਾਈਟ ਅਪ ਹੁੰਦਾ। ਠੀਕ ਹੈ, ਜਦੋਂ ਆਪਾਂ ਛੱਡ ਦਈਏ ਫਿਰ ਰਾਈਟ ਵਾਲਾ ਲਾਈਟ ਅਪ ਹੁੰਦਾ, ਅਗਰ ਤੁਸੀਂ ਟੋਟਲ ਪੀਸ 'ਚ ਟ੍ਰੈਂਕੁਲਿਟੀ, ਪੂਰਾ ਲੈਫਟ ਹੈਮੀਸਫੀਅਰ ਲਾਈਟ ਅਪ ਹੋਊਗਾ। ਰਾਈਟ, ਸੋ ਤੁਹਾਡੇ ਕੋਲ ਟੂਲਸ ਵੀ ਹੈਗੇ, ਇਸੇ ਦੱਸ ਰਹੇ ਹਾਂ, ਸਾਡੇ ਕੋਲ EEG ਹੈਗੀ ਹੈ, ਇਲੈਕਟ੍ਰੋਐਨਸੀਫਲੋਗ੍ਰਾਮ, ਜਿਹੜੀ ਤੁਹਾਨੂੰ ਡੈਲਟਾ ਵੇਵਸ ਦੱਸੂਗੀ, ਜਿੰਨਾ ਬੰਦਾ ਖੁਸ਼ੀ, ਖੇੜਾ ਔਰ ਸਕੂਨ 'ਚ ਹੈਗਾ ਉਹਨਾਂ ਡੈਲਟਾ ਵੇਵਸ ਜ਼ਿਆਦਾ ਆਉਣਗੇ। ਰਾਈਟ, ਜੋ ਤੁਹਾਡੇ ਅੰਦਰ ਹੈ ਉਹੀ ਬਾਹਰ ਆਊਗਾ। ਠੀਕ, ਹੁਣ ਤੁਸੀਂ ਹੁਣ ਤੋਫ ਆ ਉਹਦੇ 'ਚ ਗੋਲਾ ਪਾਓਗੇ, ਬਟਨ ਦਬਾਓਗੇ ਤਾਂ ਗੋਲਾ ਨਿਕਲਣਾ। ਸੋ ਜੋ ਅੰਦਰ ਤੁਹਾਡੇ ਗੁੱਸਾ, ਗਿਲਾ, ਸ਼ੰਕਾ, ਤਾਂ ਹੀ ਤਾਂ ਵਰਲਡ ਜਿਹੜੀ ਹੈਗੀ ਆ ਆਪਸ ਦੇ ਵਿੱਚ ਭਿੜ ਰਹੀ ਹੈ। ਰਾਈਟ, 4 ਸਟੇਜਿਸ 'ਚ ਵਰਲਡ ਜੀ ਰਹੀ ਹੈ। 97.8% ਲੋਕ ਬੈਟਲ ਆਫ ਈਗੋ 'ਤੇ ਜੀ ਰਹੇ। ਠੀਕ, ਵੀ ਮੈਂ ਚੰਗਾ ਤੂੰ ਮਾੜਾ, ਮੇਰਾ ਧਰਮ ਚੰਗਾ ਤੇਰਾ ਮਾੜਾ, ਮੈਂ ਗੋਰਾ ਤੂੰ ਕਾਲਾ, ਮੈਂ ਅੱਛਾ ਤੂੰ ਬੁਰਾ, ਉਹਦੇ 'ਚ ਫਸੇ ਪਏ। ਫਿਰ ਉਸ ਤੋਂ ਬਾਅਦ ਆਉਂਦੀ ਆ ਲੈਵਲ ਆਫ ਵਿਸਡਮ, ਵੀ ਥੋੜ੍ਹੀ ਸਿਆਣਪ, ਵੀ ਸਾਂਝੀਵਾਲਤਾ, ਮਾਨਸ ਕੀ ਜਾਤ ਸਭ ਏਕ ਕੇ ਪਹਿਚਾਨ ਬੋ, ਵੀ ਅਸੀਂ ਸਾਰੇ ਇਕੱਠੇ ਹਾਂ। ਠੀਕ, ਜਿਹੜੀ 3rd ਸਟੇਜ ਹੁੰਦੀ ਆ ਉਹ ਹੁੰਦੀ ਆ ਸਟੇਜ ਆਫ ਮਾਸਟਰਲੀ ਨੌਲੇਜ, ਵੀ ਤੁਹਾਨੂੰ ਪੂਰੇ ਹੁਣ ਬ੍ਰਹਮਣ ਦੀ ਨੌਲੇਜ ਜਿਹੜੀ, ਔਰ 4th ਸਟੇਜ 'ਚ ਦੇਰ ਇਜ਼ 0 ਨੌਲੇਜ। ਰਾਈਟ, ਆਪ ਗਵਾਈਏ ਤਾਂ ਸੋ ਪਾਈ, ਅਵਰ ਕਿਸੇ ਚਿਤਰਾ, ਤੁਹਾਡਾ ਆਪਾਪਨ ਮਿਟ ਜਾਂਦਾ। ਠੀਕ, ਤੁਹਾਡੇ ਜਿਹੜੇ ਅੰਦਰਲੇ ਜਿਹੜੇ ਬੈਰੀਅਰਸ ਹੈਗੇ ਜਿਹੜੇ ਤੁਹਾਨੂੰ ਈਗੋ ਕ੍ਰੀਏਟ ਕਰਦੇ, ਸਾਰੇ ਟੁੱਟ ਜਾਂਦੇ ਆ। ਸੋ ਪੋਜ਼ਿਟਿਵ ਫਲੋ ਆਫ ਐਨਰਜੀ ਫਰੋਮ ਆਊਟਸਾਈਡ ਇਨਵਰਡਸ ਔਰ ਇਨਸਾਈਡ ਆਊਟਵਰਡਸ ਹੁੰਦਾ। ਰਾਈਟ, ਸੋ ਜਿਹੜਾ ਹਾਰਮੋਨਲ ਬੇਸਿਸ ਇਹਦਾ ਹੈਗਾ ਉਹ ਹੈਗਾ ਆਕਸੀਟੋਸਿਨ। ਠੀਕ ਹੈ, ਔਰ ਆਕਸੀਟੋਸਿਨ ਜਿਹੜਾ ਹੈਗਾ ਉਹ ਆਪਾਂ ਬੋਡੀ ਕੋਂਟੈਕਟ ਦੇ ਨਾਲ ਮਿਲੇਗਾ। ਤੁਸੀਂ ਆਪ ਪ੍ਰਕਾਸ਼ਿਤ ਕਰਦੇ ਰਹੋਗੇ, ਔਰ ਮੈਂ ਤੁਹਾਨੂੰ ਲਿਟਰੇਚਰ ਤੋਂ ਦੱਸਦਾ, ਕੁਛ ਮਹੀਨੇ ਪਹਿਲਾਂ ਵੈਂਕੂਵਰ ਦੇ ਸੰਸਥਾ ਹੈਗੀ ਆ ਉਹ ਕਡਲਿੰਗ ਕਿੱਦਾਂ ਕਰੀਦਾ, ਉਹਦੇ ਲਈ ਫੀਸ ਲੈ ਕੇ $100 ਲੈ ਕੇ ਤੁਹਾਨੂੰ ਸਿਖਾਉਂਦੇ ਆ। ਅੱਛਾ, ਹੁਣ ਲੋਕ, ਕਿਉਂਕਿ ਉਹਨਾਂ ਨੂੰ ਪਤਾ, ਰਾਈਟ, ਜਦੋਂ ਆਪਾਂ ਇੱਕ ਦੂਜੇ ਦੇ ਨਾਲ ਸਾਡਾ ਸਕਿਨ ਟੱਚ ਹੁੰਦਾ ਔਰ ਸਟ੍ਰੋਕ ਕਰਦੇ ਹਾਂ ਉਹਨੂੰ ਠੀਕ ਹਿੱਸੇ ਦੇ ਨਾਲ, ਅਤੇ ਅੰਦਰੋਂ ਆਕਸੀਟੋਸਿਨ ਹਾਰਮੋਨ ਪੈਦਾ ਹੁੰਦਾ ਜਿਹਦੇ ਨਾਲ ਸਾਨੂੰ ਅੰਦਰੋਂ ਇੱਕ ਸਕੂਨ, ਖੁਸ਼ੀ ਕਿਹੜਾ ਮਿਲਦਾ। ਠੀਕ, ਇਹਦੇ ਜਦੋਂ ਮੈਂ 25 ਸਾਲ ਪਹਿਲਾਂ ਚਿਲਡਰਨਸ ਹੋਸਪਿਟਲ 'ਚ ਨਿਊਨੈਟੋਲੋਜੀ ਦੀ ਸਬ ਸਪੈਸ਼ਲਿਟੀ ਕਰ ਰਿਹਾ ਸੀ, ਅਸੀਂ ਰਿਸਰਚ ਕੀਤਾ ਸੀ ਵੀ ਆਈਡੈਂਟੀਕਲ ਟਵਿਨਸ ਆ। ਰਾਈਟ, ਇੱਕ ਟਵਿਨ ਨੂੰ ਅਸੀਂ ਕੁਛ ਨਹੀਂ ਕਰਨ ਦੇਣਾ ਪੇਰੈਂਟਸ ਨੂੰ, ਦੂਜੇ ਨੂੰ ਖਾਲੀ ਉਹਦਾ ਬੈਕ ਸਟ੍ਰੋਕ ਕਰਨ ਦੇਣਾ, ਜਿਹਦਾ ਬੈਕ ਨੂੰ ਉਹਨਾਂ ਨੇ ਸਟ੍ਰੋਕ ਕੀਤਾ, ਹੱਥ ਲਾਇਆ, ਕੁਛ ਗੁਣਗੁਣਾਇਆ, ਉਹਨੂੰ ਆਕਸੀਜਨ ਘੱਟ ਲੱਗਾ, ਇਨਫੈਕਸ਼ਨ ਘੱਟ ਹੋਇਆ, ਉਹ ਘਰ ਛੇਤੀ ਆਇਆ। ਸੋ ਜਿਹੜਾ ਹੈਗਾ ਸਾਨੂੰ ਬੇਸਿਕਸ ਦੇ ਵਿੱਚ ਫਿਰ ਜਾਣਾ ਪੈਣਾ, ਕਿਉਂਕਿ ਐਸੇ ਮਨੁੱਖੀ ਜਿਹੜੀ ਸਾਡਾ ਫਿਤਰਤ ਦੇ ਸੁਭਾਅ ਆ ਉਹ ਬਾਹਰ ਨੂੰ ਦੌੜਾ ਜਾ ਰਿਹਾ। ਰਾਈਟ, ਇੱਕ ਵਾਰੀ ਬਹੁਤ ਪੁਰਾਣੀ ਗੱਲ ਹੈ, ਮਸਕੀਨ ਸਾਹਿਬ ਦੇ ਨਾਲ ਮੈਂ ਬੈਠਾ ਸੀ ਅਤੇ ਮਸਕੀਨ ਸਾਹਿਬ ਕਹਿ ਰਿਹਾ ਵੀ ਚੰਦਰਮਾ 'ਤੇ ਵੀ ਹੋਏ ਆ, ਹੋ ਸਕਦਾ ਕਈ ਹੋਰ, ਉਹਨਾਂ ਨੂੰ ਉਦੋਂ ਪਤਾ ਨਹੀਂ ਸੀ ਮਾਰਸ 'ਚ ਵੀ ਲੋਕ ਜਾਣਗੇ, ਬਟ ਅਸੀਂ ਦੌੜੀ ਜਾ ਰਹੇ ਹਾਂ ਬਾਹਰ ਨੂੰ, ਅੰਦਰ, ਲੇਕਿਨ ਓਨਾ ਹੀ ਸਾਨੂੰ ਅੰਦਰ ਨੂੰ ਜਾਣਾ ਪੈਣਾ, ਕਿਉਂਕਿ ਜਿਹੜੀ ਬਾਹਰਲੀ ਇਨਫਿਨਿਟੀ ਆ ਉਹਦਾ ਕੋਈ ਅੰਤ ਨਹੀਂ ਅਤੇ ਅੰਦਰਲਾ ਵੀ ਕੋਈ ਅੰਤ ਨਹੀਂ, ਬੇਅੰਤ ਦਾ
ਦਾ ਕੋਈ ਅੰਤ ਨਹੀਂ, ਲੇਕਿਨ ਉਸ ਮਾਰਗ ਦੇ ਜਦੋਂ ਤੁਸੀਂ ਅੰਦਰ ਚੱਲਦੇ ਹੋ ਤੁਹਾਨੂੰ ਸਾਰਾ ਕੁਛ ਅੰਦਰੋਂ ਹੀ ਮਿਲੀ ਜਾਂਦਾ, ਸਾਰੀ ਤੁਹਾਡੀ ਝੋਲੀ 'ਚ ਜਿਹੜੀ ਚੀਜ਼ਾਂ ਪਈ ਜਾਂਦੀਆਂ, ਧਰਮ, ਅਰਥ, ਕਾਮ, ਮੋਕਸ਼, ਪ੍ਰੇਮ ਪਦਾਰਥ, ਗਿਆਨ ਪਦਾਰਥ, ਨਾਮ ਪਦਾਰਥ, ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਅੰਦਰ ਤੁਹਾਨੂੰ ਇੱਕ ਬੈਲੈਂਸ ਔਰ ਸਕੂਨ 'ਚ ਰੱਖਦੀਆਂ, ਫਿਰ ਉਹੀ ਪ੍ਰਸ਼ਾਦ ਤੁਸੀਂ ਬਾਹਰ ਵੰਡੀ ਜਾਂਦੇ ਹੋ। ਰਾਈਟ, ਬਹੁਤ ਖੂਬ ਜੀ, ਤੁਸੀਂ ਬਹੁਤ ਸਾਰੇ ਐਸਪੈਕਟਸ ਨੂੰ ਟੱਚ ਕੀਤਾ। ਲੈਣੇ ਇੱਕ ਛੋਟੀ ਜਿਹੀ ਬ੍ਰੇਕ, ਵਾਪਸ ਆ ਕੇ ਸਾਇੰਸ ਜਿਹੜੀ ਕਿ ਕਿਹਾ ਜਾਂਦੀ ਸੀ ਕਿ ਰਿਲੀਜਨ ਤੋਂ ਬਿਲਕੁਲ ਪਰੇ ਹੈ, ਲੇਕਿਨ ਹੁਣ ਐਜ਼ ਅ ਡਾਕਟਰ ਜਦੋਂ ਤੁਸੀਂ ਦੇਖਦੇ ਹੋ ਕਿ ਹੁਣ ਈਵਨ ਹੋਸਪਿਟਲਸ ਦੇ ਵਿੱਚ ਹੁਣ ਵਾਰਡਸ ਖੋਲ੍ਹੇ ਜਾ ਰਹੇ ਨੇ ਜਿੱਥੇ ਕਿ ਪ੍ਰੇਅਰ ਨੂੰ ਬੜੀ ਅਹਿਮੀਅਤ ਦਿੱਤੀ ਜਾ ਰਹੀ ਹੈਗੀ, ਗੁਰੂ ਨਾਨਕ ਹੀਲਿੰਗ ਗਾਰਡਨ ਬਣਾਇਆ ਗਿਆ ਐਡਮਿੰਟਨ ਵਿੱਚ, ਉਸ ਤੋਂ ਇਲਾਵਾ ਹਰ ਥਾਂ ਦੇ ਉੱਤੇ ਹੁਣ ਜਾ ਕੇ ਪ੍ਰੀਚਰਸ ਜਿਹੜੇ ਨੇ ਉਹ ਜਾ ਕੇ ਆਪਣੇ ਆਪਣੇ ਧਰਮ ਦੀ ਗੱਲ ਵੀ ਕਰਦੇ ਹੈਗੇ ਨੇ। ਧਰਮ ਅਤੇ ਸਾਇੰਸ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਅੱਜ ਕਿੰਨਾ ਕੁ ਪ੍ਰਚਲਿਤ ਹੋ ਰਿਹਾ, ਇਹਦਾ ਕੀ ਇੰਪੈਕਟ ਪੈ ਰਿਹਾ? ਤੁਸੀਂ ਇੱਕ ਛੋਟਾ ਜਿਹਾ ਐਗਜ਼ਾਮਪਲ ਦਿੱਤਾ ਕਿ ਸਿਰਫ ਕਡਲਿੰਗ ਨਾਲ, ਟੱਚ ਕਰਨ ਵਾਲੀ ਸੈਂਸੇਸ਼ਨ ਜਿਹੜੀਆਂ ਨੇ ਉਹ ਬੱਚੇ ਦੇ ਵਿੱਚ ਕੁਝ ਡਿਫਰੈਂਟ ਪਾਈਆਂ ਗਈਆਂ, ਇਹਦੇ ਬਾਰੇ ਗੱਲ ਕਰਨੀ ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਜੀ, ਘਰ ਇੱਕ ਐਸੀ ਥਾਂ ਹੁੰਦੀ ਹੈ ਜਿੱਥੇ ਹਰ ਕੋਈ ਆਪਣੀ ਨਿੱਜੀ ਜ਼ਿੰਦਗੀ ਦੇ ਸੁਨਹਿਰੀ ਪਲ ਯਾਦ ਰੱਖਦਾ ਹੈ। ਉਹ ਜਗ੍ਹਾ ਜਿੱਥੇ ਉਹ ਰਹਿੰਦਾ ਹੈ ਤੇ ਪਿਆਰ ਭਰਿਆ ਜੀਵਨ ਬਤੀਤ ਕਰਦਾ ਹੈ। ਇਹ ਗੱਲਾਂ ਤਾਂ ਹੀ ਪੂਰੀਆਂ ਹੁੰਦੀਆਂ ਨੇ ਜਦ ਕਿਸੇ ਜਗ੍ਹਾ ਨੂੰ ਸਜੇ ਹੋਏ ਘਰ 'ਚ ਬਦਲਿਆ ਜਾਵੇ। ਨਵੇਂ ਘਰਾਂ ਨੂੰ ਫਰੇਮਿੰਗ ਤੋਂ ਲੈ ਕੇ ਫਿਨਿਸ਼ਿੰਗ ਤੱਕ, ਡਰੇਪਰੀ ਪੇਂਟਿੰਗਸ ਤੋਂ ਲੈ ਕੇ ਡੈਕੋਰੇਸ਼ਨ ਅਸੈਸਰੀਜ਼ ਤੱਕ, ਤੁਸੀਂ SK ਹੋਮ ਡਿਜ਼ਾਈਨਸ ਦੀਆਂ ਪ੍ਰੋਫੈਸ਼ਨਲ ਸਰਵਿਸਿਜ਼ ਲੈ ਕੇ ਆਪਣੇ ਸੁਪਨਿਆਂ ਦੇ ਘਰ ਨੂੰ ਹਕੀਕਤ 'ਚ ਬਦਲ ਸਕਦੇ ਹੋ। ਕੰਟੈਕਟ ਕਰੋ ਸੰਦੀਪ ਕੌਰ 604-825-9295। ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਆਪ ਸਭ ਦਾ। ਡਾਕਟਰ ਪ੍ਰਗਟ ਸਿੰਘ ਭੁਰਜੀ ਮੇਰੇ ਨਾਲ ਸਾਂਝ ਪਾ ਰਹੇ ਨੇ ਹੈਪੀਨੈਸ, ਖੁਸ਼ੀ ਹਰ ਇੱਕ ਕੋਈ ਵਿਅਕਤੀ ਚਾਹੁੰਦਾ ਹੈ, ਕਿਉਂ ਇਸ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ। ਡਾਕਟਰ ਸਾਹਿਬ ਨੇ ਬੜੇ ਵਿਸਥਾਰ ਵਿੱਚ ਪਹਿਲੇ ਹਿੱਸੇ ਵਿੱਚ ਜੋ ਗੱਲਬਾਤ ਕੀਤੀ ਹੈ ਕਿ ਇਹ ਚੀਜ਼ ਵਾਸਤੇ ਸਾਨੂੰ ਆਪ ਯਤਨ ਕਰਨਾ ਪਏਗਾ। ਬਾਹਰ ਦੀਆਂ ਚੀਜ਼ਾਂ ਸਾਨੂੰ ਕੁਛ ਦੇਰ ਲਈ ਤਾਂ ਖੁਸ਼ ਕਰ ਦੇਣਗੀਆਂ, ਲੇਕਿਨ ਅਲਟੀਮੇਟਲੀ ਸਾਨੂੰ ਆਪਣੇ ਅੰਦਰ ਹੀ ਜਾਣਾ ਪਏਗਾ। ਸਾਇੰਸ, ਧਰਮ, ਇਹ ਚੀਜ਼ਾਂ ਕੀ ਦੱਸਦੀਆਂ ਨੇ ਸਾਨੂੰ, ਆ ਇਸ ਸੰਬੰਧ ਵਿੱਚ ਹੋਰ ਜਾਣਕਾਰੀ ਲੈਣੀ ਜੀ। ਡਾਕਟਰ ਸਾਹਿਬ, ਸੋ ਸਾਇੰਸ ਅਤੇ ਰਿਲੀਜਨ ਅੱਜ ਹੁਣ ਪਹਿਲੇ ਵਾਂਗੂ ਨਹੀਂ ਰਹਿ ਗਏ ਕਿ ਜੀ ਦੇ ਆਰ ਟੂ ਡਾਈਵਰਜੈਂਟ ਸਾਈਡਸ, ਦੇ ਆਰ ਬੇਸਿਕਲੀ ਦਾ ਸੇਮ ਸਾਈਡਸ ਆਫ ਦ ਕੋਇਨ, ਯੂ ਨੋ, ਉਹੀ ਵਾਲੀ ਗੱਲ। ਬਿਲਕੁਲ, ਕਿਉਂਕਿ ਧਰਮ ਵੀ ਇੱਕ ਸਾਇੰਸ ਹੀ ਹੈ, ਰਾਈਟ, ਔਰ ਸਾਇੰਸ ਵੀ ਇੱਕ ਰਿਲੀਜਨ ਹੀ ਹੈ। ਔਰ ਇਹਦੇ ਵਿੱਚ ਮੈਂ ਕਹਿੰਦਾ ਵੀ ਜਦੋਂ ਹੁਣ ਅਸੀਂ ਮਾਈਕਰੋਸਕੋਪ ਦੇ ਨਾਲ ਦੇਖਦੇ ਹਾਂ ਅਤੇ ਅਸੀਂ ਸੈਲੂਲਰ ਲੈਵਲ, ਸਬ ਸੈਲੂਲਰ ਲੈਵਲ, ਅਲਟਰਾ ਮਾਈਕਰੋਸਕੋਪਿਕ, ਇਲੈਕਟ੍ਰੋਨ ਮਾਈਕਰੋਸਕੋਪਿਕ ਦੇ ਨਾਲ ਬਹੁਤ ਡੀਪਰ ਚਲੇ ਜਾ ਰਹੇ ਹਾਂ ਨਾ, ਉਹ ਹੈਗਾ ਸਾਡਾ ਟੂਲ ਟੂ ਲੁੱਕ ਐਟ ਦਾ ਮਾਈਕਰੋਸਕੋਪਿਕ ਐਸਪੈਕਟ। ਜਿਹੜਾ ਐਸਟਰੋਨੋਮਰ ਆ ਉਹ ਟੈਲੀਸਕੋਪ ਦੇ ਨਾਲ, ਅਲਟਰਾ ਮਾਡਰਨ ਟੈਲੀਸਕੋਪ, ਹਬਲ ਸਪੇਸ ਟੈਲੀਸਕੋਪ, ਉਹਦੇ ਉੱਤੇ ਕੰਟੈਕਟ ਲੈਂਸਸ ਲਾ ਕੇ ਨਵੇਂ ਨੈਬੂਲਾਸ, ਹੋਰ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਨਿਆਤ ਕਰ ਰਹੇ। ਲੇਕਿਨ ਆ ਜਿਹੜੇ ਟੂਲਸ ਹੈਗੇ ਆ ਇਹ ਧਰਮ ਦੇ ਉੱਤੇ ਐਪਲੀਕੇਬਲ ਨਹੀਂ ਹੁੰਦੇ, ਤਾਂ ਕਈਆਂ ਨੂੰ ਨਿਰਾਸ਼ਾ ਹੁੰਦੀ। ਰਾਈਟ, ਜਿਹੜੇ ਧਰਮ ਦੇ ਟੂਲਸ ਹੈਗੇ ਆ ਉਹ ਹੈਗੇ ਆ ਪ੍ਰੇਮ, ਮੈਤਰੀ, ਸਦਭਾਵਨਾ, ਕਰੁਣਾ, ਸੇਵਾ, ਸਿਮਰਨ। ਜਦੋਂ ਤੁਸੀਂ ਉਹ ਟੂਲਸ ਦੇ ਨਾਲ ਕਨੈਕਟਡ ਹੁੰਦੇ ਹੋ ਆਲਰੇਡੀ ਤੁਸੀਂ ਕਨੈਕਟ, ਹੋਰ ਤੁਹਾਨੂੰ ਵਿਜ਼ਿਬਿਲਿਟੀ ਮਿਲਦੀ। ਰਾਈਟ, ਹੁਣ ਇਹਦੇ ਵਿੱਚ ਕੋਈ ਦੁਸ਼ਮਣ ਨਹੀਂ ਹੈਗਾ, ਔਰ 1430 ਅੰਗ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਮੈਂ 82nd ਹੁਣ ਮੇਰਾ ਸਹਿਜ ਪਾਠ ਹੈਗਾ, ਤਾਂ ਉਹਦੇ ਵਿੱਚ ਮੈਂ ਕੋਈ ਕੌਨਫਲਿਕਟ ਜਾਂ ਦੁਸ਼ਮਣ ਨਹੀਂ ਦੇਖਿਆ ਵਿਦ ਸਾਇੰਸ ਐਂਡ ਰਿਲੀਜਨ। ਹਾਲਾਂਕਿ ਮੇਰਾ ਸਾਰਾ ਸਤਿਕਾਰ ਹੈਗਾ ਹਿੰਦੂਇਜ਼ਮ, ਇਸਲਾਮ, ਕ੍ਰਿਸਚਨਿਟੀ ਦੇ ਉੱਤੇ ਵੀ। ਔਰ ਗੱਲ ਚੱਲ ਰਹੀ ਸੀ ਵੀ ਅਸੀਂ ਫੀਲ ਗੁੱਡ ਕਰਨਾ ਚਾਹੁੰਦੇ, ਫੀਲ ਗੁੱਡ ਕਰਨਾ ਚਾਹੁੰਦੇ ਹਾਂ, ਸੋ ਆਪਾਂ ਫੀਲ ਗੁੱਡ ਗੁੱਡ GOOD ਆ, ਉਹਦੇ 'ਚੋਂ ਏ ਇੱਕ ਉਹ ਕੱਢਦੀ ਹੈ ਅਤੇ ਫੀਲ ਗੋਡ ਕਰਨਾ ਚਾਹੀਦਾ, ਕਿਉਂਕਿ ਜਿਹੜਾ ਪਰਮੇਸ਼ਵਰ ਹੈ ਨਾ ਉਹਦੀ ਰਿਸ਼ੀ ਮੁਨੀਆਂ ਨੇ ਵੇਦਾਂ ਦੇ ਵਿੱਚ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਔਰ ਇਸਲਾਮ ਦੇ ਵਿੱਚ ਵੀ ਤਿੰਨ ਉਹਦੇ ਡਾਇਮੈਂਸ਼ਨਸ ਨੂੰ ਕੈਪਚਰ ਕੀਤਾ ਵੀ ਉਹ ਸੱਤ ਹੈ, ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਪੋਸੀਬਲ। ਉਹ ਜਿਹੜਾ ਹੈਗਾ ਉਹ ਚੇਤਨਾ ਸਰੂਪ ਹੈਗਾ, ਠੀਕ, ਕੌਨਸ਼ੀਅਸਨੈਸ ਸਰੂਪ ਹੈ, ਔਰ ਜਿਹੜਾ ਤੀਜਾ ਐਂਗਲ ਹੈਗਾ ਉਹ ਆਨੰਦ ਸਰੂਪ ਹੈਗਾ, ਜਿਹਨੂੰ ਆਪਾਂ ਹੈਪੀਨੈਸ ਕਹਿੰਦੇ ਹਾਂ। ਐਬਸੋਲੂਟਲੀ, ਤਾਂ ਖੋਜ ਤਾਂ ਅਸੀਂ ਪਰਮੇਸ਼ਵਰ ਨੂੰ ਹੀ ਰਹੇ ਹਾਂ, ਰਾਈਟ, ਔਰ ਬਾਹਰ ਖੋਜਣ ਦੀ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਦੇ ਬਜਾਏ ਅੰਦਰ। ਹਾਂ, ਸਾਡੇ 50 ਟ੍ਰਿਲੀਅਨ ਸੈੱਲ ਹੈ, ਘੱਟ ਵੀ ਹੋ ਸਕਦੇ, ਜ਼ਿਆਦਾ ਵੀ ਹੋ ਸਕਦਾ, ਲੇਕਿਨ ਇੱਕ ਮੈਂ ਨੰਬਰ ਯੂਜ਼ ਕਰ ਲਿਆ, ਰਾਈਟ, ਕਿਉਂਕਿ ਪਲੱਸ ਮਾਈਨਸ ਕਰ ਲਓ ਤੁਸੀਂ, 50 ਟ੍ਰਿਲੀਅਨ ਸੈੱਲਸ ਦੇ ਵਿੱਚ ਪਰਮੇਸ਼ਵਰ ਦਾ ਨਿਵਾਸ ਹੈਗਾ, ਔਰ ਉਹਦੀ ਜਿਹੜੀ ਸਾਨੂੰ ਟੈਕਨੋਲੋਜੀ, ਮਾਡਰਨ ਟੈਕਨੋਲੋਜੀ ਔਰ ਟੂਲਸ ਗੁਰੂ ਮਹਾਰਾਜ ਨੇ ਦਿੱਤੇ ਆ ਉਹ ਹੈਗਾ ਸ਼ਬਦ, ਠੀਕ, ਸਾਊਂਡ, ਵਾਈਬ੍ਰੇਸ਼ਨ, ਧੁਨੀ ਔਰ ਮਿਊਜ਼ਿਕ, ਠੀਕ, ਔਰ ਸਾਰੀ ਰਚਨਾ ਰਾਗਾਂ ਦੇ ਉੱਤੇ ਬੇਸਡ ਹੈਗੀ ਆ, ਔਰ ਜਿਹੜਾ ਬਾਹਰਲਾ ਜਿਹੜਾ ਸੋਰਸ ਆਫ ਮਿਊਜ਼ਿਕ ਜਦੋਂ ਲੈ ਕੇ ਆਪਾਂ ਇਨਕੋਰਪੋਰੇਟ ਕਰਦੇ ਹਾਂ ਔਰ ਇੰਟਰਨਲ ਸਾਡਾ ਮੀਲੀਓ ਜਿਹੜਾ ਹੈਗਾ ਉਹਨੂੰ 50 ਟ੍ਰਿਲੀਅਨ ਸੈੱਲ ਨੂੰ ਸਟੇਬਲਾਈਜ਼ ਕਰਦੇ ਹਾਂ, ਤਾਂ ਅਸੀਂ ਪਹਿਲੀ ਵਾਰ ਕਨੈਕਟ ਹੁੰਦੇ ਹਾਂ, ਤਾਂ ਉਹਦਾ ਆਨੰਦ ਹੁੰਦਾ, ਤਾਂ ਅਸੀਂ ਕਹਿ ਸਕਦੇ ਹਾਂ ਰਾਗ ਰਤਨ ਪਰਿਵਾਰ ਪਰੀਆਂ ਸ਼ਬਦ ਗਾਉਣ ਆਈਆਂ। ਸੋ ਸਾਰਾ ਕੁਛ ਤੁਹਾਡੇ ਵਿੱਚ ਹੀ ਹੈ,
ਕਿਉਂਕਿ ਜੋ ਬ੍ਰਹਮੰਡੇ ਸੋਈ ਪਿੰਡੇ, ਲੇਕਿਨ ਨੈਕਸਟ ਲਾਈਨ ਕੋਈ ਪੜ੍ਹ ਕੇ ਰਾਜੀ ਨਹੀਂ, ਜੋ ਖੋਜੇ ਸੋ ਪਾਵੇ। ਸੋ ਤੁਹਾਨੂੰ ਆਪ ਐਕਸਪਲੋਰਰ, ਆਪ ਆਰਕਿਓਲੋਜਿਸਟ ਬਣਨਾ ਪੈਣਾ, ਕਿਉਂਕਿ ਐਕਸਪਲੋਰ ਕਰਨ ਦੇ ਲਈ ਤੁਸੀਂ ਪਹਾੜੀਆਂ 'ਚ ਜਾਓ, ਗੁਫਾਵਾਂ 'ਚ ਜਾਓ, ਹੈ ਨਾ, ਐਕਸਕਵੇਟ ਕਰੋ, ਲੇਕਿਨ ਅੰਦਰ ਕੋਈ ਕਰਨ ਨੂੰ ਰਾਜ਼ੀ ਨਹੀਂ ਹੈ, ਕਿਉਂਕਿ ਇਹਦੇ ਅੰਦਰ ਹੀ ਇਸ ਦੇਹੀ ਮੇਂ, ਹਾਂ, ਇਸ ਦੇਹੀ ਮੇਂ ਸਾਰਾ ਕੁਛ ਵੱਸਦਾ। ਰਾਈਟ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰ ਤੇ ਜਾਣਿਆ, ਜਦੋਂ ਅਸੀਂ ਪੜ੍ਹਦੇ ਹੈਗੇ ਹਾਂ, ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਤੁਸੀਂ ਜ਼ਿਕਰ ਕੀਤਾ, ਮਾਇੰਡ ਬੋਡੀ ਸੋਲ ਦਾ ਕੋਨਸੈਪਟ ਅੱਜ ਬੜਾ ਪ੍ਰਚਲਿਤ ਹੋ ਰਿਹਾ। ਮਾਇੰਡ ਬਾਰੇ ਵੀ ਸਾਨੂੰ ਪਤਾ ਹੈ, ਬੋਡੀ ਬਾਰੇ ਆਫਕੋਰਸ ਸਾਨੂੰ ਸਭ ਕੁਝ ਪਤਾ ਹੈ, ਲੇਕਿਨ ਸੋਲ ਦੀ ਜਦੋਂ ਅਸੀਂ ਗੱਲ ਕਰਨੇ, ਉਹ ਜਿਹੜਾ ਕਨੈਕਸ਼ਨ ਦੀ ਤੁਸੀਂ ਗੱਲ ਕੀਤੀ ਕਿ ਟੂਲਸ ਅਸੀਂ ਚੇਂਜ ਕਰਨੇ ਪੈਣਗੇ, ਸਾਨੂੰ ਦਇਆ, ਕਰੁਣਾ, ਕੰਪੈਸ਼ਨ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ, ਇਹ ਅੱਜ ਖਤਮ ਹੁੰਦਾ ਜਾ ਰਿਹਾ, ਪਰ ਅਸੀਂ ਰਿਚੁਲਾਈਜ਼ ਚੀਜ਼ਾਂ 'ਚ ਬਹੁਤ ਜ਼ਿਆਦਾ ਪੈ ਕੇ ਇਹ ਚੀਜ਼ਾਂ ਤੋਂ ਸ਼ਾਇਦ ਦੂਰ ਹੁੰਦੇ ਜਾ ਰਹੇ ਹਾਂ। ਕਿਵੇਂ ਉਹ ਵਾਪਸ ਲਿਆਈਏ, ਕਿਵੇਂ ਉਹ ਟਾਈਮ ਕੱਢਿਆ ਜਾਏ ਆਪਣੇ ਵਾਸਤੇ, ਉਂਝ ਹਰ ਇੱਕ ਚੀਜ਼ ਵਾਸਤੇ ਸਾਡੇ ਕੋਲ ਸਮਾਂ ਨਿਕਲ ਆਉਂਦਾ ਹੈ, ਪਰ ਜਦੋਂ ਇਸ ਗੱਲ ਦੀ ਹੁੰਦੀ ਹੈ ਗੱਲ, ਤਾਂ ਅਸੀਂ ਬਣੀ ਬਣਾਈ ਪੱਕੀ ਪਕਾਈ ਚੀਜ਼ ਜਿਹੜੀ ਉਸਨੂੰ ਭਾਲਦੇ ਹੈਗੇ ਹਾਂ। ਉਹਦੇ ਮੁਤਾਬਿਕ ਡਾਕਟਰ ਸਾਹਿਬ ਜ਼ਰੂਰ ਥੋੜ੍ਹਾ ਜਿਹਾ ਆਪਣੀ ਵਿਜ਼ਡਮ ਤੋਂ ਸਾਨੂੰ ਅੱਜ ਗਿਆਨ ਦਿਓ ਕੀ ਕਰਨ ਦੀ ਲੋੜ। ਇਹਦੇ ਵਿੱਚ ਨਾ ਦੇਖੋ ਦੋ ਹੀ ਗੱਲਾਂ, ਤਿੰਨ ਗੱਲਾਂ ਨਹੀਂ ਹੈਗੀਆਂ। ਪਹਿਲੀ ਗੱਲ ਹੈਗਾ ਵੀ ਤੁਹਾਡੀ ਐਸ ਏ ਪੈਰੈਂਟਰਲ ਇੱਕ ਡਿਊਟੀ ਆ, ਠੀਕ। ਸੋ ਪੇਰੈਂਟਸ ਨੂੰ ਆਪਣਾ ਜਿਹੜਾ ਰੋਲ ਆ, ਆਪਣਾ ਬਖੂਬੀ ਨਿਭਾਉਣਾ ਪੈਣਾ, ਉਹਦੇ 'ਚ ਆਪ ਤੁਸੀਂ ਇਹ ਜਿਹੜੀਆਂ ਹੈਗੀਆਂ ਓਨੈਸਟੀ ਦੇ ਉੱਤੇ ਚੱਲੋ, ਸੱਚਾਈ ਦੇ ਉੱਤੇ ਰਹੋ, ਲੋਕਾਂ ਦੇ ਨਾਲ ਪਿਆਰ ਕਰੋ, ਕਿਉਂਕਿ ਜਿਹੜਾ ਬੱਚਾ ਉਹ ਤੁਹਾਨੂੰ ਵਾਚ ਕਰ ਰਿਹਾ, ਉਹਨੂੰ ਕੁਛ ਕਹਿਣ ਦੀ ਲੋੜ ਨਹੀਂ, ਉਹਨੇ ਸਾਰਾ ਕੁਛ ਫੋਲੋ ਕਰੀ ਜਾਣਾ ਜੋ ਤੁਸੀਂ ਕਰ ਰਹੇ ਹੋ, ਠੀਕ। ਸੋ ਇਸ ਪੇਰੈਂਟ ਜਿਹੜਾ ਹੈਗਾ, ਤੁਸੀਂ ਬਾਣੀ ਦੇ ਨਾਲ ਜੁੜੋ, ਬਾਣੇ ਦੇ ਨਾਲ ਜੁੜੋ, ਪੰਜਾਬੀ ਦੇ ਨਾਲ ਜੁੜੋ। ਜਦ ਮੈਂ ਬੰਬੇ ਤੋਂ ਇੱਥੇ ਆਇਆ ਸੀ, ਵਿਆਹ ਤੋਂ ਬਾਅਦ ਮੈਂ ਇੱਥੇ ਆਇਆ ਸੀ, ਮੇਰੀ ਉਮਰ 22-23 ਸਾਲ ਦੀ, ਮੈਨੂੰ ਗੁਰਮੁਖੀ ਪੜ੍ਹਨੀ ਲਿਖਣੀ ਨਹੀਂ ਆਉਂਦੀ ਸੀ। ਸੋ ਮੇਰੀ ਫੈਮਿਲੀ ਨੇ, ਮੇਰੀ ਵਾਈਫ ਨੇ ਮੈਨੂੰ ਇਹ ਸਿਖਾਈ, ਉਹ ਟੂਲ ਮੇਰੀ ਝੋਲੀ 'ਚ ਜਦੋਂ ਪਿਆ, ਉਹ ਪਹਿਲੀ ਵਾਰ ਮੈਂ ਸਹਿਜ ਪਾਠ ਕਰ ਸਕਿਆ। ਉਹਦੇ ਬਾਅਦ ਮੈਂ ਅੱਜ ਤੁਹਾਡੇ ਨਾਲ ਗੱਲਾਂ ਕਰਦਾ, ਨਹੀਂ ਤਾਂ ਅੱਜ ਤੋਂ ਤੁਸੀਂ 20-25 ਸਾਲ ਪਹਿਲਾਂ ਬੋਲਦੇ, ਮੈਂ ਸਿਰਫ ਸਾਇੰਸ ਦੀ ਗੱਲ ਕਰਨੀ ਸੀ, ਮੈਨੂੰ ਪਤਾ ਹੀ ਨਹੀਂ ਸੀ ਹੋਰ ਕੁਛ, ਹਾਲਾਂਕਿ ਮੇਰਾ ਵਿਸ਼ਵਾਸ ਬਹੁਤ ਦ੍ਰਿੜ ਸੀ, ਠੀਕ। ਔਰ ਸਾਰੀਆਂ ਬਾਣੀਆਂ ਮੈਂ ਜਿਹੜੀਆਂ ਹੈਗੀਆਂ ਰੱਟੀਆਂ ਹੋਈਆਂ ਸੀ, ਲੇਕਿਨ ਤੁਸੀਂ ਪੁੱਛੋ ਨਾ ਮੀਨਿੰਗ ਕੀ ਆ, ਤੇ ਤੁਹਾਡੇ ਮੂੰਹ ਵੱਲ ਦੇਖਣਾ ਸੀ ਪਤਾ ਨਹੀਂ ਹੈ, ਬਸ ਇਹ ਆ ਵੀ ਮੈਂ ਤੁਹਾਨੂੰ ਕਰ ਲਿਆ ਪਾਠ, ਐਂਡ ਆਫ ਦਾ ਸਟੋਰੀ। ਸੋ ਉਹਦੀ ਜਿਹੜੀ ਹੈਗੀ ਹੈ ਨਾ ਮੀਨਿੰਗ ਜਿਹੜਾ ਹੈਗਾ ਉਹ ਦੇਖੋ, ਫਿਰ ਮੀਨਿੰਗ ਨੂੰ ਅਪਲਾਈ ਕਰਨ ਦੀ ਕੋਸ਼ਿਸ਼ ਕਰੋ ਜੀ। ਪਹਿਲਾ ਕੰਮ ਹੈਗਾ ਸੁਣਿਆ, ਫਿਰ ਹੈਗਾ ਮੰਨਿਆ, ਮਨ ਕੀਤਾ ਭਾਓ, ਫਿਰ ਪ੍ਰੇਮ ਦਾ ਜਿਹੜਾ ਹੈਗਾ ਸਰੋਵਰ ਉਹ ਤੁਹਾਡੇ ਅੰਦਰ ਆਪ ਤੁਹਾਨੂੰ ਕ੍ਰੀਏਟ ਕਰਨਾ ਪੈਣਾ, ਉਜਾਗਰ ਹੋਏਗਾ, ਔਰ ਰੋਜ਼ ਜਿਹੜਾ ਥੋੜ੍ਹਾ ਬਹੁਤ ਅੰਮ੍ਰਿਤ ਜਿਹੜਾ ਹੈਗਾ ਉਹ ਕ੍ਰੀਏਟ ਹੁੰਦਾ, ਠੀਕ। ਲੇਕਿਨ ਜਿਹੜੇ 5 ਚੋਰ ਹੈਗੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਉਹਨੂੰ ਲੁੱਟ ਲੈਂਦੇ। ਸੋ ਇਹਨਾਂ ਨੂੰ ਜਿਹੜਾ ਕਿੱਦਾਂ ਟੇਮ ਕਰਨਾ, ਇਹਨਾਂ ਨੂੰ ਕਿੱਦਾਂ ਥੱਲੇ ਰੱਖਣਾ, ਔਰ ਇਹਨਾਂ ਨੂੰ ਇਵੈਂਚੁਅਲੀ ਘਰ ਤੋਂ ਬਾਹਰ ਕਿੱਦਾਂ ਕੱਢ ਦੇਣਾ, ਇਹੀ ਸਾਧਨਾ, ਇਹੀ ਜਿਹੜੀ ਹੈਗੀ ਆ ਤਾਂ ਇਹ ਮੈਨੂੰ ਮੋਸਟਲੀ ਮੇਰੇ ਘਰ ਤੋਂ ਮਿਲੀ, ਠੀਕ। ਮੇਰੇ ਵਾਈਫ ਵਾਲੀ ਸਬਰਵਾਲ ਫੈਮਿਲੀ ਤੋਂ ਬਹੁਤ ਜ਼ਿਆਦਾ ਮਿਲੀ ਸਪਿਰਿਚੁਅਲ ਨੌਲੇਜ। ਦੂਜਾ ਜਿਹੜਾ ਹੈਗਾ, ਮੈਂ ਕੋਈ ਬਲੇਮ ਨਹੀਂ ਦੇਣਾ ਚਾਹੁੰਦਾ ਗੁਰਦੁਆਰੇ ਸਟਰਕਚਰਸ ਨੂੰ, ਕਿ ਗੁਰਦੁਆਰੇ ਜਿਹੜੇ ਹੈਗੇ ਸਟਰਕਚਰਸ, ਉਹਨਾਂ ਨੇ ਆਪਣਾ ਕੰਮ ਕਰਨਾ, ਸਾਰੇ ਫੰਕਸ਼ਨਸ ਵੀ ਹੋਣੇ ਆ, ਸੋਸ਼ਲ ਇੰਟੀਗ੍ਰੇਸ਼ਨ ਵੀ ਹੋਣਾ, ਅਖੰਡ ਪਾਠ ਸਾਹਿਬ ਵੀ ਹੋਣੇ, ਕੀਰਤਨ ਕਥਾ ਵੀ ਹੋਣਾ, ਲੇਕਿਨ ਨਾਲ ਨਾਲ ਜਿੱਥੇ ਅਸੀਂ ਗੁਰਦੁਆਰਿਆਂ ਦੀਆਂ ਇਮਾਰਤਾਂ ਇਸ ਵੇਲੇ ਸੰਗੇ ਮਰਮਰ ਸੋਨੇ ਦੇ ਨਾਲ ਸ਼ਿੰਗਾਰ ਰਹੇ ਹਾਂ, ਓਨੇ ਹੀ ਵਧੀਆ ਸਾਨੂੰ ਸਕੂਲ ਬਣਾਉਣੇ ਚਾਹੀਦੇ ਆ, ਜਿਹਦੇ ਵਿੱਚ ਵੈਲਿਊ ਬੇਸਡ ਐਜੂਕੇਸ਼ਨ ਹੋਵੇ। ਐਜੂਕੇਸ਼ਨ ਦੇ ਨਾਲ ਜਦੋਂ ਵੈਲਿਊ ਅਟੈਚਡ ਹੋ ਜਾਂਦੀ ਹੈ, ਜਦ ਮੈਂ ਸਕੂਲੇ ਪੜ੍ਹਦਾ ਸੀ ਬੰਬੇ, ਟੀਚਰ ਆਉਂਦੀ ਸੀ, ਅਸੀਂ ਖੜ੍ਹੇ ਹੋ ਕੇ ਰਿਸਪੈਕਟ ਕਰ ਰਹੇ ਸੀ, ਕਿਉਂਕਿ ਉਹ ਵੈਲਿਊ ਇਨਗ੍ਰੇਨ ਹੋਈ ਬੜੀ ਛੋਟੀ ਤੋਂ ਵੀ ਅਗਲੇ ਦਾ ਰਿਸਪੈਕਟ ਕਰਨਾ ਵੱਡੇ ਦਾ। ਬੜੀ ਛੋਟੀ ਉਮਰ ਤੋਂ ਵੈਲਿਊ ਜਿਹੜੀ ਹੈਗੀ ਇਨਗ੍ਰੇਨ ਹੋਣੀ ਚਾਹੀਦੀ ਹੈ ਵੈਲਿਊ ਬੇਸਡ ਐਜੂਕੇਸ਼ਨ 'ਚ, ਕਿਉਂਕਿ ਲਿਟਰੇਸੀ ਤਾਂ ਪੂਰੀ ਸੰਸਾਰ ਲਿਟਰੇਟ ਤੁਸੀਂ ਕਰਦੀ, ਅੱਜ ਕੱਲ੍ਹ ਇੰਟਰਨੈਟ ਨੌਲੇਜ ਤਾਂ ਬਹੁਤ ਵੱਧ ਰਹੀ ਪਰ ਵਿਜ਼ਡਮ ਖਤਮ ਹੁੰਦੀ ਜਾ ਰਹੀ। ਸੋ ਉਹਦੇ ਲਈ ਸਾਨੂੰ ਨਾਲ ਕਦਰਾਂ ਕੀਮਤਾਂ ਜੋੜਨੀਆਂ ਚਾਹੀਦੀਆਂ, ਔਰ ਸਮਾਜ ਅੱਛਾ ਸਿਰ ਜਾਏਗਾ। ਮੈਂ ਆਪਣੀ ਲਾਈਫ ਟਾਈਮ 'ਚ ਦੇਖ ਰਿਹਾ ਵੀ ਸਮਾਜ ਪੋਜ਼ਿਟਿਵ ਡਾਇਰੈਕਸ਼ਨ ਵੱਲ ਜਾ ਰਿਹਾ, ਠੀਕ ਹੈ, ਕੁਛ ਇੱਕ ਪਰੇਸ਼ਾਨੀਆਂ ਹੈਗੀਆਂ, ਸਰੀ 'ਚ ਗੈਂਗਸ ਵੀ ਹੈਗਾ, ਵਾਇਲੈਂਸ ਵੀ ਹੈਗਾ, ਸਾਰਾ ਕੁਛ ਹੈਗਾ, ਲੇਕਿਨ ਇਵੈਂਚੁਅਲੀ ਸਮਾਜ ਇੱਕ ਪੋਜ਼ਿਟਿਵ ਡਾਇਰੈਕਸ਼ਨ 'ਚ ਜਾ ਰਿਹਾ, ਔਰ ਯੁੱਗ ਬਦਲਦੇ ਆ, ਇਹ ਵੀ ਟਾਈਮ ਬਦਲੇਗਾ। ਰਾਈਟ, ਬਿਲਕੁਲ ਸਹੀ ਕਿਹਾ ਜੀ। ਉਸ ਦੇ ਨਾਲ ਨਾਲ ਡਾਕਟਰ ਸਾਹਿਬ ਜਿਹੜੇ ਤੁਸੀਂ ਗੱਲ ਕੀਤੀ ਵੈਲਿਊਜ਼ ਦੀ, ਜਦੋਂ ਅਸੀਂ ਐਥਿਕਸ ਦੀ ਗੱਲ ਕਰਦੇ ਹੈਗੇ, ਅੱਜ ਸਮਾਜ ਦੇ ਵਿੱਚ ਅਗੇਨ ਜੋ ਜ਼ਿਆਦਾਤਰ ਜੋ ਦੇਖਣ ਨੂੰ ਮਿਲਦਾ, ਆਫਕੋਰਸ ਕਦੀ ਵੀ ਸੱਚ ਜਿਹੜੀ ਕਹਿੰਦੇ ਨੇ ਜੀ ਨੇਕ ਨੀਤੀ ਇਮਾਨਦਾਰੀ ਖਤਮ ਨਹੀਂ ਹੁੰਦੀ ਜਦੋਂ ਨਹੀਂ ਹੁੰਦੀ, ਪਰ ਜਦੋਂ ਜ਼ਿਆਦਾ ਚੀਜ਼ ਇਹ ਦੇਖੀ ਜਾਏ ਜਿੱਥੇ ਕਿ ਸਿਰਫ ਇੱਕ ਵਿਖਾਵਾ ਜ਼ਿਆਦਾ ਵੱਧਦਾ ਜਾ ਰਿਹਾ, ਇੱਕ ਦੂਸਰੇ ਤੋਂ ਹੋਰ, ਜਿਹੜੀ ਤੁਸੀਂ ਸ਼ੁਰੂ 'ਚ ਹੀ ਗੱਲ ਕੀਤੀ ਸੀ ਕਿ ਈਗੋ ਦਾ ਜਿਹੜਾ ਪ੍ਰਚਲਿਤ ਇੰਨੀ ਜ਼ਿਆਦਾ ਹੋ ਰਹੀ ਹੈ ਕਿ ਹਰ ਇੱਕ ਚੀਜ਼ ਉਸ ਦੇ ਵਿੱਚ ਭਾਰੂ ਹੋ ਜਾਂਦੀ ਹੈ, ਵੇਖੋ ਵੇਖੀ ਵੀ ਨਾ ਕਰਦੇ ਹੋਏ ਵੀ ਕਈ ਵਾਰੀ ਇਨਸਾਨ ਜਦੋਂ ਫਸ ਜਾਂਦਾ ਹੈ, ਜਦੋਂ ਸਾਰੇ ਪਾਸੇ ਇਹ ਸਭ ਕੁਝ ਚੱਲ ਰਿਹਾ, ਆਪ ਕਿਵੇਂ ਸਟੈਂਡ ਲਿਆ ਜਾਏ, ਆਪ ਕਿਵੇਂ ਦ੍ਰਿੜ ਹੋਇਆ ਜਾਏ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਇਹ ਸਭ ਕੁਝ ਪਤਾ ਹੈ, ਇਹ ਨਹੀਂ ਕਿ ਨਹੀਂ ਪਤਾ, ਮਨ ਤੋਂ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਅਸੀਂ ਰੋਜ਼ ਪੜ੍ਹਦੇ ਹਾਂ, ਉਹ ਮੂਲ ਨੂੰ ਪਛਾਣਨ ਵਾਸਤੇ ਅਸੀਂ ਕੀ ਸਿਰਫ ਬੋਲ ਰਹੇ ਹਾਂ, ਉਹਨੂੰ ਕਿਵੇਂ ਇਨਕੋਰਪੋਰੇਟ ਕੀਤਾ ਜਾਏ, ਉਹਦੇ ਮੁਤਲਕ ਕਿੱਥੋਂ ਸਟੈਪਸ ਲਏ ਜਾਣ, ਲੋਕ ਕੀ ਕਹਿੰਦੇ ਨੇ, ਸ਼ਾਇਦ ਕਈ ਵਾਰ ਉਹ ਸਾਡੇ 'ਤੇ ਜ਼ਿਆਦਾ ਭਾਰੂ ਹੋ ਜਾਂਦਾ ਹੈ, ਅਸੀਂ ਨਾ ਚਾਹੁੰਦੇ ਹੋਏ ਵੀ ਕਈ ਵਾਰ ਉਸ ਚੀਜ਼ ਫਸ ਜਾਂਦੇ ਹਾਂ।
ਰੈਂਡਮਲੀ ਕੋਈ ਲੋਕੀ ਆ ਉਹਨਾਂ ਨੂੰ ਹੈਲੋ ਕਰੋ, ਉਹਨਾਂ ਦਾ ਭਲਾ ਕਰੋ, ਉਹਨਾਂ ਦੇ ਵਿੱਚ ਦਿਲ ਦੇ ਲਈ ਆਵਾਜ਼ ਕੱਢੋ ਵੀ ਤੇਰਾ ਭਲਾ ਹੋਵੇ, ਔਰ ਜੋ ਵੀ ਤੁਹਾਡੇ ਸਾਹਮਣੇ ਕੋਈ ਵੀ ਆਉਂਦਾ ਤੁਸੀਂ ਸਿਰ ਝੁਕਾ ਦਿਓ, ਹੈ ਨਾ, ਵੀ ਮੈਂ ਹੀ ਨਿਮਾਣਾ ਹੈਗਾ। ਇਸ ਤੋਂ ਹੌਲੀ ਹੌਲੀ ਜਾਂਚ ਮਿਲਦੀ ਆ ਨਿਮਾਣਾ ਹੋਣ ਦਾ। ਜਿਹੜਾ ਨਾ ਪਹਾੜਾਂ ਦੀ ਚੋਟੀਆਂ ਦੇ ਉੱਤੇ ਨਦੀਆਂ ਦਾ ਜਨਮ ਹੁੰਦਾ ਔਰ ਬਹੁਤ ਫਾਸਟ ਰਿੜਦੀਆਂ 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 ਫਿਰ ਜਦੋਂ ਸਮੁੰਦਰ 'ਚ ਹੁੰਦੇ ਸ਼ਾਂਤ ਹੋ ਜਾਂਦੇ। ਠੀਕ। ਪਾਣੀ ਵੀ ਜਿਹੜਾ ਹੈਗਾ ਟੋਇਆਂ ਟਿੱਬਿਆਂ 'ਚ ਇਕੱਠਾ ਹੁੰਦਾ। ਠੀਕ। ਸੋ ਜਿਹੜੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਆ ਵੀ ਪਾਣੀ ਧਰਤਾ ਹੇਠ ਹੈ, ਹੈ ਨਾ, ਨਹੀਂ ਧਰਤੀ ਪੈਰਾਂ ਹੇਠ ਹੈ, ਧਰਤੀ ਹੇਠ ਵਸੰਦਾ ਪਾਣੀ, ਪਾਣੀ ਚੱਲੇ ਨਿਵਾਨ ਨੂੰ, ਗੁਰਮੁਖ ਨਿਮਾਣਾ ਹੋ, ਵੀ ਤੂੰ ਨਿਮਾਣਾ ਹੋ, ਆਪਣਾ ਮਾਨ, ਆਪਣਾ ਹੋਮੇ, ਆਪਣੀ ਈਗੋ ਛੱਡ, ਇਹਦੇ ਉੱਤੇ ਗੁਰਬਾਣੀ ਹਰ ਇੱਕ ਅੰਗ ਦੇ ਉੱਤੇ ਤੁਹਾਨੂੰ ਕਹੂਗੀ ਵੀ ਨਿਮਾਣਾ ਹੋ ਜਾ ਅਤੇ ਨਾਮ ਦੇ ਨਾਲ ਕਨੈਕਟਡ ਹੋ ਜਾ। ਰਾਈਟ। ਦੋ ਹੀ ਗੱਲਾਂ, ਤੀਜੀ ਗੱਲ ਨਹੀਂ ਹੈਗੀ। ਸੋ ਅਸੀਂ ਸਾਰੇ ਜਿਹੜੇ ਹੈਗੇ ਆਪਣੀ ਝੋਲੀ ਅੱਡੀਏ ਤਾਂ ਕਿ ਨਿਮਾਣੇ ਹੋਈਏ, ਔਰ ਕੋਈ ਵੱਡੀ ਗੱਲ ਨਹੀਂ ਹੈਗੀ, ਹੋ ਸਕਦਾ ਪ੍ਰੈਕਟੀਕਲ ਜੀਵਨ ਆਪਾਂ ਜਿਹੜਾ ਹੈਗਾ ਅੱਛੇ ਕੱਪੜੇ ਪਾ ਕੇ ਵੀ ਸਾਧੂ ਬਿਰਤੀ ਦੇ ਨਾਲ ਰਹਿ ਸਕਦੇ। ਬਿਲਕੁਲ। ਇਹ ਨਹੀਂ ਵੀ ਅਸੀਂ ਪਾਟੇ ਕੱਪੜੇ ਪਾ ਕੇ ਕਹਿ ਦੇਣਾ ਵੀ ਅਸੀਂ ਸਾਧੂ ਤੁਰੇ ਫਿਰਦੇ ਹਾਂ। ਯੂ ਕੈਨ ਬੀ ਐਨੀਥਿੰਗ, ਰਾਜ ਮੇ ਰਾਜ, ਜੋਗ ਮੇ ਜੋਗੀ, ਤਪ ਮੇ ਤਪੀਸ਼ਾ, ਗ੍ਰਸਤ ਮੇ ਹੋ। ਬਿਲਕੁਲ। ਸੋ ਜਿਹੜਾ ਹੈਗਾ ਤੁਹਾਡਾ ਅੰਦਰਲਾ ਜਿਹੜਾ ਹੈਗਾ, ਇੱਕ ਵਾਰੀ ਮੈਂ ਭਾਈ ਪਿੰਦਰਪਾਲ ਸਿੰਘ ਦੇ ਨਾਲ ਬੈਠਾ ਹੋਇਆ ਸੀ, ਉਹ ਕਹਿੰਦਾ ਵੀ ਅੰਦਰ ਜਿਹੜਾ ਹੈਗਾ ਨਾ ਕਿਸੇ ਦਾ ਅਗਰ ਕੱਚੀ ਮਿੱਟੀ ਦਾ ਬਣਿਆ ਬਹੁਤ ਛੇਤੀ ਟੁੱਟ ਜਾਏਗਾ। ਰਾਈਟ। ਪੱਕੀ ਮਿੱਟੀ ਦਾ ਬਣਿਆ ਇੱਕ ਸੋਟਾ ਵੱਜੂਗਾ ਥੋੜ੍ਹਾ ਟੁੱਟ ਗਿਆ, ਹੈ ਨਾ। ਅਗਰ ਆਇਰਨ ਦਾ ਬਣਿਆ ਨਾ ਜ਼ੋਰ ਦੀ ਮਾਰੋਗੇ ਉੱਥੇ ਡੈਂਟ ਹੋ ਜਾਊਗਾ, ਡੈਂਟ ਕੱਢਣਾ ਬੜਾ ਔਖਾ ਹੋ ਜਾਊਗਾ। ਠੀਕ। ਲੇਕਿਨ ਅਗਰ ਤੁਹਾਡਾ ਕੰਚਨ ਦੇ ਹੀ ਹੈ, ਸੋਨੇ ਦੀ ਹੈ, ਥੋੜ੍ਹਾ ਬਹੁਤ ਹੋ ਜਾਊਗਾ, ਫਿਰ ਤੁਸੀਂ ਅੰਦਰੋਂ ਫਿਰ ਉਹਨੂੰ ਫਿਰ ਮੈਲੀਏਬਲ ਕਰਕੇ ਫਿਰ ਠੀਕ ਕਰ ਲਓਗੇ। ਐਬਸੋਲਿਊਟ। ਸੋ ਅੰਦਰ ਜਿਹੜਾ ਕੰਚਨ ਜਿਹੜਾ ਹੈਗਾ ਗੋਲਡ ਆ, ਤੁਹਾਨੂੰ ਆਪ ਕ੍ਰੀਏਟ ਕਰਨਾ ਪੈਣਾ, ਔਰ ਉਹਦੇ ਲਈ ਅਰਦਾਸ ਜਿਹੜੀ ਹੈਗੀ ਹੈ ਇੱਕ ਵੱਡਾ ਟੂਲ ਹੈਗਾ। ਠੀਕ। ਅਰਜੋਈ, ਰਕਸ਼ਾ, ਦਾਤ ਅਤੇ ਸਹਾਇਸਾ। ਸੋ ਜਦੋਂ ਆਪਾਂ ਅਰਦਾਸ ਕਰਦੇ ਹਾਂ ਸਾਰੀਆਂ ਝੋਲੀਆਂ ਦੇ ਵਿੱਚ ਜਾਂ ਮੰਗ ਲੈਂਦੇ ਹਾਂ, ਲੇਕਿਨ ਬਿਰਥੀ ਕਦੇ ਨਾ ਹੋਈ ਜਨ ਕੀ ਅਰਦਾਸ। ਜਨ ਹੁੰਦਾ ਹਿਊਮਨ, ਹਿਊਮਨ ਬਣ ਕੇ ਅਰਦਾਸ ਕਰਨੀ ਚਾਹੀਦੀ ਆ। ਇੱਕ ਵੱਡਾ ਪਰਚਾ ਨਹੀਂ ਵੀ ਮੇਰੇ ਬੱਚਿਆਂ ਨੂੰ 80% 90% ਮਾਰਕ ਮਿਲੇ, $2 million ਦੀ ਲੋਟਰੀ ਵੀ ਲੱਗ ਜਾਏ, ਸ਼ੋਹਰਤ ਇੱਜ਼ਤ ਵੀ ਹੋਏ, ਉਹ ਸਭ ਬਿਜ਼ਨਸ ਹੈ, ਵਿਖਾਵਾ। ਮੰਗਣਾ ਜਿਹੜਾ ਹੈਗਾ ਉਹ ਪ੍ਰੇਮ, ਸਦਭਾਵਨਾ, ਨਾਮ, ਅਤੇ ਇਹੀ ਆ ਵੀ ਸਾਡੀ ਜਿਹੜੀ ਹੋਮੇ ਉਹ ਟੇਮ ਹੋਵੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਵਿਸਥਾਰ ਵਿੱਚ ਬੜੇ ਸਿੰਪਲ ਤਰੀਕੇ ਨਾਲ ਜੋ ਤੁਸੀਂ ਗੱਲਬਾਤ ਕਰਦੇ ਹੋ। ਥੈਂਕ ਯੂ ਵੈਰੀ ਮੱਚ ਫੋਰ ਯੋਰ ਟਾਈਮ ਐਂਡ ਥੈਂਕ ਯੂ। ਬਹੁਤ ਬਹੁਤ ਧੰਨਵਾਦ। ਖੁਸ਼ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਇਸ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਇਸ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ। ਡਾਕਟਰ ਪ੍ਰਗਟ ਸਿੰਘ ਭੋਜੀ ਨੇ ਸਾਡੇ ਨਾਲ ਸਾਂਝ ਪਾਈ ਅਤੇ ਦੱਸਿਆ ਕਿ ਹੈਪੀਨੈਸ ਯਾਨੀ ਕਿ ਖੁਸ਼ੀ ਹੈ ਕੀ ਅਸਲ ਵਿੱਚ, ਕਿਉਂ ਅੱਜ ਅਸੀਂ ਭੁੱਲ ਗਏ ਹਾਂ ਕਿ ਅਸੀਂ ਤਾਂ ਜਾਣਾ ਅੰਦਰ ਸੀ ਪਰ ਸਾਡੀ ਖੋਜ ਤਾਂ ਬਾਹਰਲੇ ਪਾਸੇ ਨੂੰ ਹੈ। ਬਿਲਕੁਲ, ਗੁਰੂ ਸਾਹਿਬ ਵੀ ਸਾਨੂੰ ਇਹੀ ਕਹਿੰਦੇ ਨੇ ਕਿ ਹਾਂ ਅਸੀਂ ਕਮਾਈ ਕਰਨੀ ਹੈ, ਨੇਕ ਕਮਾਈ ਕਰਨੀ ਹੈ, ਉਸ ਨਾਲ ਦੂਸਰਿਆਂ ਦਾ ਵੀ ਭਲਾ ਕਰਨਾ ਹੈ, ਪਰ ਨਾਲ ਆਪਣੇ ਆਪ ਵਿੱਚ ਵੀ ਆਪਣੇ ਆਪ ਨੂੰ ਸਵਾਰਨ ਵਾਸਤੇ ਸਮਾਂ ਜ਼ਰੂਰ ਕੱਢਣਾ ਹੈ। ਸੋ ਪ੍ਰੋਗਰਾਮ ਦੀ ਕਰਨਾ ਜੀ ਇੱਥੇ ਹੀ ਸਮਾਪਤੀ। ਫੀਡਬੈਕ ਜ਼ਰੂਰ ਦੇਣਾ 604-603-7555 ਜਾਂ ਫਿਰ ਈਮੇਲ ਰਾਹੀਂ ਸੰਪਰਕ ਕਰ ਸਕਦੇ ਹੋ harpreetsingshow@gmail.com। ਫਿਰ ਮੁਲਾਕਾਤ ਹੋਏਗੀ, ਤਦ ਤੱਕ ਗੁੱਡ ਬਾਏ।